श्रोमणी अकाली दल के नेता सरदार सिकंदर सिंह मलूका की ओर से अपने दफ्तर में उद्घाटन के मौके पर अरदास की तोड़ मरोड़ करने के मामले में श्री अकाल तख्त साहिब के दफ्तर में पांच सिंह साहिबानों की एक मीटिंग बुलाई गई, जिसमें उन्होंने सिकंदर सिंह मलूका को अरदास को तोड़ मरोड़ करने के मामले में दोषी पाया है। वहीं पांच सिंह साहिबानों की ओर से सरदार सिकंदर सिंह मलूका को सजा भी सुनाई गई। साथ ही श्री अकाल तख्त साहिब के जथेदारों की ओर से श्री अकाल तख्त से सिकंदर सिंह मलूका को धार्मिक सजा भी सुनाई गई। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 25 ਪੋਸ ਸਮਤ ਨਾਨਕ ਸ਼ਾਹੀ 548 ਮੁਤਾਬਕ 8 ਜਨਵਰੀ 2017 ਨੂੰ ਦਫ਼ਤਰ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ, ਜਿਸ ਦੇ ਵਿੱਚ ਜ਼ਰੂਰੀ ਜੋ ਮਸਲੇ ਨੇ ਉਹ ਵਿਚਾਰੇ ਗਏ ਹਨ, ਜਿਹਦੇ ਵਿੱਚ ਸਿਕੰਦਰ ਸਿੰਘ ਮਲੂਕਾ ਨੂੰ ਜੋ ਪਿਛਲੇ ਦਿਨੀਂ ਆਪਣੇ ਦਫ਼ਤਰ ਦੇ ਉਦਘਾਟਨ ਸਮੇਂ ਜਿਨ੍ਹਾਂ ਦੇ ਨਾਮ ਦੇ ਉੱਤੇ ਇਨਵੀਟੇਸ਼ਨ ਕਾਰਡ ਛਪਿਆ ਸੀ, ਉਹਨਾਂ ਨੇ ਸਿੱਖ ਭਾਵਨਾਵਾਂ ਨੂੰ ਅੱਖੋਂ ਪਰੋਖੇ ਕਰਦਿਆਂ ਹੋਇਆਂ ਰਾਮਾਇਣ ਦੇ ਪਾਠ ਵਿੱਚ ਔਰ ਅਰਦਾਸ ਦੇ ਵਿੱਚ ਸ਼ਾਮਿਲ ਹੋਏ, ਜਿਸ ਦੇ ਵਿੱਚ ਅਰਦਾਸ ਦੇ ਵਿੱਚ ਹੋਰ ਬਹੁਤ ਕੱਚ ਵਿੱਚ ਬੋਲਿਆ ਗਿਆ, ਜਿਸ ਦੀ ਰਿਪੋਰਟ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਕਮੇਟੀ ਬਣਾਈ ਗਈ, ਉਸ ਕਮੇਟੀ ਨੇ ਦਿੱਤੀ ਹੈ, ਜਿਹਦੇ ਵਿੱਚ ਸਿਕੰਦਰ ਸਿੰਘ ਨੂੰ ਦੋਸ਼ੀ ਠਹਿਰਾਇਆ ਗਿਆ, ਉਸ ਦੇ ਦੋਸ਼ ਨੂੰ ਸਾਬਤ ਕੀਤਾ ਗਿਆ ਔਰ ਦੋਸ਼ ਨੂੰ ਮੰਨਦਿਆਂ ਹੋਇਆਂ ਉਹਨਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਆ ਕੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਹੈ ਔਰ ਆਪਣੇ ਆਪ ਨੂੰ ਨਤਮਸਤਕ ਹੋ ਕੇ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਵੀ ਦਿੱਤਾ ਹੈ ਕਿ ਜੋ ਮੇਰੇ ਕੋਲੋਂ ਜਾਣੇ ਅਣਜਾਣੇ ਹੋਈ ਭੁੱਲ ਗਲਤੀ ਮੈਂ ਉਸ ਨੂੰ ਕਬੂਲਦਾ ਹੋਇਆ, ਜੋ ਵੀ ਅਕਾਲ ਤਖ਼ਤ ਸਾਹਿਬ ਵੱਲੋਂ ਮੈਨੂੰ ਹੁਕਮ ਹੋਵੇਗਾ ਉਸ ਨੂੰ ਮੈਂ ਖੜੇ ਮੱਥੇ ਪ੍ਰਵਾਨ ਕਰਾਂਗਾ। ਇਸ ਕਰਕੇ ਪੰਜ ਸਿੰਘ ਸਾਹਿਬਾਨਾਂ ਨੇ ਵਿਚਾਰ ਕਰਕੇ ਉਸ ਨੂੰ ਇਹ ਧਾਰਮਿਕ ਸਜ਼ਾ ਜੋ ਤਨਖਾਹ ਲਗਾਈ ਗਈ ਹੈ ਕਿ ਇੱਕ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਉਣਾ ਔਰ 3 ਦਿਨ 1 ਘੰਟੇ ਜੋੜਾ ਘਰ ਵਿੱਚ 1 ਘੰਟੇ ਲੰਗਰ ਵਿੱਚ ਬਰਤਨ ਸਾਫ਼ ਕਰਨ ਦੀ ਸੇਵਾ ਅਤੇ ਵੱਧ ਤੋਂ ਵੱਧ ਚੱਲ ਰਹੀ ਸ਼੍ਰੀ ਅਖੰਡ ਪਾਠ ਦੀ ਗੁਰਬਾਣੀ ਸਰਵਣ ਕਰਨ ਦੀ ਸੇਵਾ ਔਰ ਅਕਾਲ ਤਖ਼ਤ ਸਾਹਿਬ ਵਿਖੇ 51,000 ਰੁਪਏ ਦੀ ਰਸੀਦ ਕਟਾਉਣੀ ਔਰ ਤਖ਼ਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ 1 ਦਿਨ ਦੇ ਲੰਗਰ ਦੀ ਸੇਵਾ ਅਤੇ ਜੂਠੇ ਬਰਤਨ ਮਾਂਜਣ ਦੀ ਸੇਵਾ ਕਰਨੀ, 31,000 ਰੁਪਏ ਗੁਰੂ ਕੀ ਗੋਲਕ ਦੀ ਰਸੀਦ ਕਟਾਉਣੀ ਔਰ ਹੋਰ ਵੀ ਉੱਥੇ ਜਿਹੜੇ ਸਿੱਖ ਸ਼ਾਮਿਲ ਸਨ ਕਈ ਬਹੁਤ ਵੱਡੀ ਗਿਣਤੀ ਦੇ ਵਿੱਚ, ਉਹਨਾਂ ਸਾਰਿਆਂ ਨੇ ਹੀ ਵੱਖਰੇ ਤੌਰ 'ਤੇ ਤਖ਼ਤ ਸ਼੍ਰੀ ਦਮਦਮਾ ਸਾਹਿਬ ਵਿਖੇ ਅਖੰਡ ਪਾਠ ਕਰਵਾਉਣਾ ਹੈ ਆਪਣੇ ਖਿਮਾ ਯਾਚਨਾ ਵਾਸਤੇ ਔਰ ਉੱਥੇ ਗੁਰੂ ਕੇ ਲੰਗਰ ਦੀ ਸੇਵਾ ਕਰਨੀ ਹੈ। ਇਹ ਕਲੀਨ ਚਿੱਟ ਕਿਸੇ ਨੂੰ ਨਹੀਂ ਦਿੱਤੀ ਹੈ, ਜਿਨ੍ਹਾਂ ਦੇ ਸਾਡੇ ਕੋਲ ਉਹਦੇ ਮੇਜਰ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਹੈ ਉਹਦੇ ਵੱਲੋਂ ਵੀ ਸਾਡੇ ਕੋਲ ਲਿਖਿਆ ਹੋਇਆ ਆਪਣਾ ਮੁਆਫ਼ੀਨਾਮਾ ਵੀ ਆਇਆ ਆਪਣਾ। ਜੋ ਫੈਸਲਾ ਬਿਲਕੁਲ ਠੀਕ ਹੈ, ਪ੍ਰਵਾਨ ਹੈ ਜੀ, ਪ੍ਰਵਾਨ ਹੈ ਕਿ ਨਾ ਕਰਨ ਦਾ ਸਵਾਲ ਹੀ ਨਹੀਂ ਪੈਦਾ।